ਆਪਾਂ ਨਕਸ਼ਾ ਪਾਸ ਕੀਤਾ ਹੋਇਆ ਸੀ ਇਹਦੇ ਬਾਰੇ ਥੋੜੀ ਜਾਣਕਾਰੀ ਚਾਹੀਦੀ ਨਕਸ਼ਾ ਹੈਗਾ ਇਹ नक्शा किदे चे पाया होया नंबर पवाया होया 99/9 इथे 10 साल पुराना कब्जा है रद्द करता रद्द कदो किया जदो इस नक्शे कढ़ाया इस नक्शे तुहानू बारी बारी फोन किते फिर तुसी क्या जी असि एमी नू लैके आवांगे तुहानू समझा के जावांगे वी इह नक्शा ठीक है फिर तुहाडे तो मंगिया गया कि तुसी लिख के दिओ नक्शा ठीक है ओह तो बाद तुसी इह नक्शा रद्द करता तुसी मन गए भी नक्शा रद्द कीता गलत पास हो गया सी इह गलत किवें पास होया जदों तुसी आ एरिया पास कीता जिहड़ा 597/1 99/9 दे विच कि उत्थे साडा जिहड़ा बिल्डिंग इंस्पैक्टर आ ओह इह देख के नहीं है इह रेजीडेंशियल एरिया है असी रेजीडेंशियल एरिए दे विच की पास कर रहे हैं कमर्शियल लैंड दूजे नंबर उत्ते यह लैंड शाम लाट है पास किहदी कीती होई असी इह कमेटी दे प्रधान दी प्रधान दे सौरा साहब दे नां उत्ते की नाम है जी इन्हां दा कि इन्हां दी जीत सिंह पुत्र हरी सिंह हरिया जीत सिंह पुत्र 67/9 है यह 10 साल पुराना पहला ता जे किसी बंदे ने शाम लाट दी जा सरकारी 1 इंच भी जमीन दबी हो गई वो चोन नहीं एसडीएम साहब लड़ सकता वो बंदा चोन नहीं लड़ सकता 10 साल दा शाम लाट दी जमीन उत्ते कब्जा करके इन्होंने शोरूम बनाए हुए है फिर की होया हुण ईओ साहब आए ते साइन ईओ साहब ताडे आ एक तुसी भी होंगे अमित जी सारा कुछ बनिया होया असी सारे का सारा यह नक्शा पास किया फिर यह कमेटी अकाली दल दी है जी सरकार तो उत्ते मान साहब दी है सरकार इमानदार है कि तुसी इस दुनिया च रह रहे हो भी मेनू ए नहीं समझ आउंदा भी जेहड़ी एसडीएम साहब अकाली दल पार्टी है ए की चाहुंदी है होर पंजाब दे लोकां ने इन्हां नूं चंगी बनाती है इत्थे रह गए ने इन्नी की जगह उत्ते भी ए की चाहुंदे ने इलैक्शन इन्हां ने किवें लड़ लई लोकां दीआं शामलाटां दीआं जमीनां दब के तुसी इन्हां दा साथ दे रहे हो की इहदे ते स्पष्टीकरण मैं मेरा तो जेहड़ा शामलाटा है जी उहदा इन्हां दा 12-13 साल दा पीपीएफ दा ऑलरेडी केस चल रहा है जी हां मेनू पता केस चल रहा ए इना दा केस चलदे दे विच असी जेड़ा नक्शा पास किया फिर ए पिछे इना दे किराएदार जेड़ा बैठा ओदी वीडियो बाहर आई सी भी ए सारी इलीगल है देखो 10 साल दियां पिछलियां सरकारां इह ते बोलियां नहीं पिछलियां सरकारां नहीं बोलदियां क्योंकि खाना उहनां ने तां ओह तां थोनू भी खवा दिंदियां आप भी खांदियां ने पर हुण सरकार बदली है ना ज्यादा हुण थोनू ए होना भी उत्ते कड़ा कोई हैगा सानू कड़ा कोई पुछण वाला असी खुले आम जिन्ने फट्टे चकने उन्ने फट्टे चकांगे सिर्फ ए केस नहीं जी ए केस तां ओह आ जिहड़ा विद सबूत आ जिथे तुहाडे साइन ने ते तुसी ए गलत नक्शा पास कीता ते कमेटी दे प्रधान ने करवाया ठीक है जी दूजे नंबर उत्ते ए इक केस नहीं आ इक केस होवे तां चल जाणा खानपुर वार्ड नंबर 2 च जम्मू अपार्टमेंट आ हाईवे जमुना
जमुना अपार्टमेंट है, हाईवे ते इलीगल कंस्ट्रक्शन चलती पई है, ठीक है जी। वार्ड नंबर 6 च सिटी हाड़ दे विच बरसाती नाले दे उपर कंस्ट्रक्शन चलदी है, उपर कंस्ट्रक्शन होगी। तुसी ते काफी पुराने इथो, बरसाती नाले असी नहीं छड़े, ठीक है। 44 तो 22 फुट जगह छड़नी हुंदी है, 44 22 फुट दे बरसाती नाले किन्ने दे रहेगे, 12 फुट दे। किस किस कपड़े की मैं थोड़ी अमन सिटी का कपड़ा दसा कि थोड़ा मैं केड़ी केड़ी वार्ड नंबर 20 का दसा जिथे हर थां बरसाती चौक ते पाई हुई है, जां गिलको दे कपड़े गणावा, क्या प्राइम सिटी दे कपड़े गणावा, किस किस कपड़े दे दशहरा ग्राउंड दे नेड़े फ्लैट बन रहे आ, हर थां कपड़ा किथे किथे फौजी कलोनी होगी, चंडीगढ़ इनकलेव आ किथे, मेरे कोल सारिआं दा थोड़ा हिस्ट्री निकल आउणी आ, बचना किसे पासे नहीं पुछता। गल इह आ थोड़े साइन आ, उन्हां दे सबूत ने। खरड़ खराब किवें होया तुहानूं पता, सड़क टुट्टी बन गई, मीडिया भरा खड़े पंजाब सुन रहे, सड़क टुट्टी बन गई है, सड़क तां नवीं बना दांगे, जिथे तुसी गलत कलोनी बनवाती ओ कलोनी दा असी करांगे ठीक, जिथे लोकां नूं आपदे घर जाण वास्ते व्हीकल बाहर पार्क करना पवे, अंदर किलोमीटर तुर के जाना पवे, जिन्नियां चौआं खरड़ चो निकलदियां सी उन्हां उत्ते फ्लैट बनवाते, अद्धे पैसे तुसी अद्धे पैसे उन्हां दे, ए कुछ चला के इलीगल नक्शे पास करवाई जांदे, इलीगल कंस्ट्रक्शन चली जांदी है। अरे सरकार बदल गई आ, लोकां ने वोटां बदलां नूं पाईआं सर, लोक सानू बोलदे ने एंड खरड़ दा बुरा हाल करता इथे इलीगल कंस्ट्रक्शन कर करके, रोडां उत्ते शोरूम आ, सामने रोड उत्ते शोरूम पास कीते ने वार्डां दे विच, पिछे किन्ने फुट जगह छड्डणी आ, कोई फुट दा तुसी जगह दा नहीं देखदे, जिथे किते मैनू मैं अज हुण डाटा कढवा के तुहानू दस दिनी आ वी तुसी किन्नियां कलोनियां दे विच उत्थे पार्क दी जगह, उत्थे सीवरेज भी पैणा, उत्थे मोटर दा भी पानी दा भी कनैक्शन चाहीदा, किन्नियां दे विच जिथे पार्क दी जगह उत्थे मिली भुगत करके नक्शा असी पास करना, निगाह असी रखना, नोटिस असी कढ़ना, किन्नियां जगह दे विच ना पार्क दी थां उत्ते भी कंस्ट्रक्शन होगी, किन्नियां थावां उत्ते जेहड़ी कोई लोकां नूं सहूलत देनी हुंदी है मुड़ के लोक कहिंदे असी करिए, इत्थे इक मेरे वार्ड दे विच वी सरेआम होया जी, अपना हिमेश नगर दे विच पैंदा जी 5 नंबर वार्ड, उत्थे त्रिकोणा पार्क छड्या होया था जी, मैं अपने पहला वारी अफसर साहिबां ते मैं उन्हां दस्सिया महा जी आ पार्क दी जगह जी, बिल्डर उत्ते प्लाट विच वी नक्शे ना पास करो, 15 दिनां बाद उत्ते इकट्ठ हुंदा जी, लोक हुंदे आ सानू भी बुलाउंदे आ लोक उत्थे वी, तुसीं मोहतबर बंदे हो जी वी इहनूं रोको, असीं अफसरां नूं कहा जी इहदे नक्शे ना पास करो, 3 प्लाटां उत्ते नक्शे पास हो गए, ਉਰੇ ਆ ਕੇ ਕਿਆ ਕਹਿੰਦੇ ਜਾਂ ਤਾਂ ਸਾਨੂੰ ਐਫੀਡੇਵਿਟ ਦਿਓ ਵੀ ਉਹ ਪਾਰਕ ਦੀ ਜਗ੍ਹਾ ਜੀ, ਕੋਈ ਮਤਲਬ ਕਿ ਹੋਈ ਨਹੀਂ ਜੀ, ਸ਼ਿਕਾਇਤ ਕਰਦੇ ਆ ਜੀ, ਮੈਨੂੰ ਦੱਸਦੇ ਆ ਤਾਂ ਉਹ ਸਿੱਧਾ ਉਹਨਾਂ ਨੂੰ ਕਹਿੰਦੇ ਵੀ ਐਮਸੀ ਤੁਹਾਨੂੰ ਮਤਲਬ ਐਮਸੀ ਦੀ ਸ਼ਿਕਾਇਤ ਆ ਸਕਦਾ ਜੀ, ਤੁਸੀਂ ਗੱਲ ਕਰੋ ਉਹਨਾਂ ਨੂੰ, ਉੱਥੇ ਨਕਸ਼ਾ ਮੈਂ ਭਿਉੜਾ ਜੀ ਸੀਗੇ ਜੀ, ਉਹਨਾਂ ਨੂੰ ਕਿਹਾ ਮੈਂ ਕਿਹਾ ਸਰ ਵੀ ਇੱਥੇ ਪਾਰਕ ਦੀ ਜਗ੍ਹਾ ਜੀ ਆ, ਨਕਸ਼ਿਆਂ ਦੇ ਵਿੱਚ ਅਪਰੂਵਡ ਪਾਰਕ ਲੱਗਿਆ ਹੋਇਆ ਵੀ ਇਹਦੇ ਨਕਸ਼ੇ ਨਾ ਪਾਸ ਕਰੋ, 15 ਦਿਨਾਂ ਬਾਅਦ ਮੈਂ ਕਿਹਾ ਸਰ ਉੱਥੇ ਨਕਸ਼ੇ, ਕਹਿੰਦੇ ਅਮਨ ਜੀ ਉਹਦਾ ਐਫੀਡੇਵਿਟ ਤਾਂ ਕੋਈ ਆਇਆ ਨਹੀਂ ਹੋਇਆ ਵੀ ਇਹ ਪਾਰਕ ਹੈ ਜੀ, ਨਕਸ਼ਿਆਂ ਦੇ ਵਿੱਚ ਪਾਰਕ, ਤੁਸੀਂ ਇਹ ਦੇਖ ਲਓ ਵੀ ਇੱਕ ਤਾਂ ਹੁੰਦਾ ਨਾ ਵੀ ਇੱਕ ਅੱਧੀ ਗਲਤੀ, ਜਿਹੜੇ ਆਪਾਂ ਕੰਮ ਕਰ ਰਹੇ ਆ ਨਾ ਇਹ ਗਲਤੀਆਂ ਨਹੀਂ ਆ, ਇਹ ਗੁਨਾਹ ਹੈ, ਜਿਹੜੀ ਗਲਤ ਕੰਸਟਰਕਸ਼ਨ ਹੋ ਗਈ ਸ਼ਹਿਰ ਦਾ ਨੁਕਸਾਨ ਹੋਇਆ, ਪੰਜਾਬ ਦਾ ਨੁਕਸਾਨ ਹੁੰਦਾ ਜੀ, ਜਦੋਂ ਇੱਕ ਸ਼ਹਿਰ ਗਲਤ ਨਕਸ਼ੇ ਤੇ ਬਸ ਗਿਆ ਨਾ ਉਹ ਸ਼ਹਿਰ ਨੂੰ ਅਸੀਂ ਕੁਛ ਕਰ ਨਹੀਂ ਸਕਦੇ, ਦੇਖੋ ਜੀ ਪਾਰਕ ਛੱਡਿਆ ਹੋਇਆ ਜੀ, ਪ੍ਰਾਈਮ ਦੇ ਵਿੱਚ ਪਾਰਕ ਹੈ, ਇੱਥੇ 3 ਪਲਾਟ ਕੱਟ ਕੇ ਅਗਲੇ ਨੇ ਆਪਣਾ ਪਾਰਕ ਤੇ ਵੀ ਪਲਾਟ ਕੱਟਿਆ ਗਿਆ ਕਿ ਉਹ ਸਾਡੇ ਧਿਆਨ ਤੋਂ ਬਾਹਰ ਹੈ, ਹਲੇ ਵੀ ਇੱਥੇ ਇਲੀਗਲ ਕੰਸਟਰਕਸ਼ਨਾਂ ਚੱਲ ਰਹੀਆਂ ਕਿ ਉਹ ਸਾਡੇ ਧਿਆਨ ਤੋਂ ਬਾਹਰ ਨੇ, ਸਾਰੇ ਪਾਰਕਾਂ ਦੇ ਵਿੱਚ ਮੈਂ ਹੁਣ ਵਾਲੇ ਤੁਹਾਨੂੰ ਆ ਹੁਣ ਵਾਲਾ ਤਾਜ਼ਾ ਰਿਪੋਰਟ ਦੇ ਕੇ ਹਟੀ ਹਾਂ, ਇੱਕ ਮਿੰਟ ਰੁਕੋ, ਤੁਹਾਨੂੰ ਲੱਗਦਾ ਹੋਣਾ ਵੀ ਸ਼ਾਇਦ ਕਿਤੇ ਸਾਰੇ ਚੁੱਪ ਕਰ ਜਾਣਗੇ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਜੀ, ਅਸੀਂ ਕਿਸੇ ਵੱਲੋਂ ਕਾਣੇ ਨਹੀਂ ਹੈਗੇ ਵੀ ਸਾਡੇ ਉੱਤੇ ਕੋਈ ਦੋਸ਼ ਲੱਗ ਜੂਗਾ, ਠੀਕ ਹੈ ਜੀ, ਤੇ ਤੁਸੀਂ ਇਹ ਜਿਹੜੇ ਕੰਮ ਕੀਤੇ ਨੇ ਇਹ ਗੁਨਾਹ ਨੇ, ਇਹ ਇੱਕ ਸ਼ਹਿਰ ਦਾ ਪਰਮਾਨੈਂਟ ਨਕਸ਼ਾ ਖਰਾਬ ਹੁੰਦਾ, ਲੋਕਾਂ ਨੂੰ ਉਹ ਤੋਂ ਬਾਅਦ ਜੋ ਮੁਸ਼ਕਲਾਂ ਆਉਂਦੀਆਂ ਜੋ ਦਿੱਕਤਾਂ ਆਉਂਦੀਆਂ, ਨਕਸ਼ੇ ਲੋਕ ਕੱਟੀ ਜਾਂਦੇ ਨੇ, ਰਜਿਸਟਰੀਆਂ ਦੋ ਦੋ ਬੰਦਿਆਂ ਦੀਆਂ ਕੀਤੀਆਂ ਹੋਈਆਂ, ਕਿਤੇ ਪਾਰਕ ਨਹੀਂ ਹੈਗਾ, ਉਹ ਬੁਰਾ ਹਾਲ ਹੈ ਖਰੜ ਦਾ, ਮੇਨ ਸ਼ਹਿਰ ਆ ਪੰਜਾਬ ਦਾ, ਮੋਹਾਲੀ ਜ਼ਿਲ੍ਹਾ ਇਹ, ਨਾਲ ਚੰਡੀਗੜ੍ਹ ਲੱਗਦਾ, ਚੰਡੀਗੜ੍ਹ ਦੇ ਨਕਸ਼ੇ ਕਰਕੇ ਇੱਕ ਵੀ ਵਧੀਆ ਨਕਸ਼ਾ ਬਣਿਆ ਹੋਇਆ, ਪੂਰੇ ਦੁਨੀਆਂ ਚ ਗੱਲ ਹੁੰਦੀ ਹੈ, ਤੇ ਇੱਥੇ ਅਸੀਂ ਆਪਦੇ ਬੈਨੀਫਿਟ ਲਈ ਆਪਦੇ ਪੰਜਾਬ ਨੂੰ ਖਰਾਬ ਕੀਤਾ, ਆਪਦੇ ਏਰੀਏ ਨੂੰ, ਅਸੀਂ ਕੋਈ ਕੰਮ ਕਰ ਸਕਦੇ ਹਾਂ, ਸਾਨੂੰ ਸਰਕਾਰ ਨੇ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਨੇ, ਤੁਸੀਂ ਅਸੀਂ ਇਹੀ ਕੰਮ ਕਰਨੇ ਨੇ ਕਿ ਅਸੀਂ ਲੋਕਾਂ ਦੇ ਆਪਦਾ ਢਿੱਡ ਬੰਨ ਕੇ ਕਿਤੇ ਫਲੈਟ ਲਿਆ ਹੁੰਦਾ, ਕਿਤੇ ਘਰ ਬਣਾਇਆ ਹੁੰਦਾ, ਮੁੜ ਕੇ ਬਿਲਡਰ ਉਹਨਾਂ ਨੂੰ ਪਰੇਸ਼ਾਨ ਕਰਕੇ ਉਹ ਜਾਂਦਾ ਤੇ ਅਸੀਂ ਸਪੋਰਟ ਕਰ ਰਹੇ ਹਾਂ ਵੀ ਕੋਈ ਲੋੜ ਨਹੀਂ ਪਾਰਕ ਬਣਾਉਣ ਦੀ, ਕੀ ਲੋੜ ਹੈ, ਇੱਥੇ 4 ਬਿਲਡਿੰਗਾਂ ਤੁਸੀਂ ਖੜੀਆਂ ਕਰ ਲਓ,
ਵਧੀਆ ਤੁਹਾਨੂੰ ਵੀ ਕਮਾਈ ਹੋ ਜਾਣੀ ਨਾਲੇ ਸਾਨੂੰ ਕਮਾਈ ਹੋ ਜਾਣੀ ਮੈਥੋਂ ਕੁਛ ਨੀ ਲੁਕਿਆ ਜੀ ਜੇ ਤੁਸੀਂ ਕਹੋਗੇ ਵੀ ਮੈਥੋਂ ਕੁਛ ਲੁਕਿਆ ਹੋਇਆ ਜਾਂ ਮੈਨੂੰ ਕੁਛ ਪਤਾ ਨਹੀਂ ਆ ਮੈਨੂੰ ਕੱਲੇ ਕੱਲੇ ਦਾ ਪਤਾ ਮੈਂ ਤੁਹਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਮੈਂ ਨੀ ਚਾਹੁੰਦੀ ਤੁਹਾਨੂੰ ਇਹ ਸਮਝਣਾ ਪੈਣਾ ਜਿੰਨੇ ਆਫੀਸਰਸ ਨੇ ਜਿੰਨੇ ਅਧਿਕਾਰੀ ਆ ਸਰਕਾਰ ਬਦਲ ਗਈ ਹੈ ਇਮਾਨਦਾਰੀ ਨਾਲ ਚੱਲਣਾ ਪੈਣਾ ਜੀ ਕੋਈ ਹੱਲ ਹੈ ਨੀ ਸਾਡੇ ਕੋਲੇ ਇਮਾਨਦਾਰੀ ਨਾਲ ਚੱਲੇ ਬਿਨਾਂ ਆਪਾਂ ਪੰਜਾਬ ਦੇ ਇੱਥੋਂ ਦੇ ਰਹਿਣ ਵਾਲੇ ਆ ਜੀ ਸਾਡਾ ਪੰਜਾਬ ਖਰਾਬ ਹੁੰਦਾ ਕੋਈ ਬਾਹਰੋਂ ਨੀ ਕੋਈ ਖਰਾਬ ਹੁੰਦਾ ਲੋਕ ਇੱਥੇ ਆ ਕੇ ਓਵਰਫਲੋ ਹੁੰਦਾ ਪਾਣੀ ਦੇ ਦਿਨਾਂ ਚ ਓਵਰਫਲੋ ਹੁੰਦਾ ਖਰੜ ਦੇ ਲੋਕਾਂ ਦੇ ਘਰਾਂ ਚ ਟਾਇਲਟ ਵਾਲਾ ਪਾਣੀ ਜਾਂਦਾ ਉਹ ਕਿਉਂ ਜਾਂਦਾ ਕਿਉਂਕਿ ਜਿੰਨੀਆਂ ਚੋਆਂ ਨਿਕਲੀਆਂ ਸੀ ਸਾਰਿਆਂ ਦੇ ਫਲੈਟ ਬਣ ਗਏ ਫਲੈਟ ਅਗਲੇ ਨੇ ਕਲੋਨੀ ਪਾਸ ਕਰਾਈ ਹੋਈ ਹੈ 100 ਫਲੈਟਾਂ ਦੀ ਅੱਗੇ ਪਲਾਟ ਕੱਟ ਕੱਟ ਖਰੀਦੇ 500 ਫਲੈਟ ਬਣਾਏ ਸੀਵਰੇਜ ਉਹ 500 ਫਲੈਟਾਂ ਵਾਲਾ 100 ਫਲੈਟਾਂ ਵਾਲੀ ਸੀਵਰੇਜ ਪਾਸ ਕਰਾਇਆ ਨਾ ਸਹੂਲਤ 500 ਫਲੈਟ ਨੂੰ ਮਿਲ ਰਹੀ ਹੈ ਪਾਣੀ ਦਾ ਕਨੈਕਸ਼ਨ ਪਾਣੀ ਕਿਉਂ ਪ੍ਰੋਬਲਮ ਆ ਰਹੀ ਹੈ ਕਿਉਂਕਿ ਅਸੀਂ ਕਨੈਕਸ਼ਨ ਇਹਨਾਂ ਨੂੰ ਵੀ ਦੇਈ ਜਾਂਦੇ ਅਸੀਂ ਇਹਨਾਂ ਨੂੰ ਇਹ ਕਹਿਣਾ ਵੀ ਆਪਣੀ ਮੋਟਰ ਲਵੋ ਆਪਣਾ ਸੀਵਰੇਜ ਬਣਾਓ ਅਸੀਂ ਇੱਥੋਂ ਕਈ ਬਿਲਡਰਾਂ ਨੂੰ ਜਿਹੜੇ ਸਰਕਾਰ ਤਾਲੁਕਾਤ ਰੱਖਦੇ ਨੇ ਕਮੇਟੀਆਂ ਦੇ ਨਾਲ ਅਸੀਂ ਉਹਨਾਂ ਨੂੰ ਇੱਟਾਂ ਸੜਕਾਂ ਸਰਕਾਰੀ ਉਹਦੇ ਬਣਾ ਕੇ ਦੇ ਰਹੇ ਹਾਂ ਪੈਸਿਆਂ ਦੀਆਂ ਅਸੀਂ ਉਹਨਾਂ ਨੂੰ ਸਰਕਾਰੀ ਕਨੈਕਸ਼ਨ ਦੇ ਰਹੇ ਲਾਂਡਰ ਰੋਡ ਉੱਤੇ ਇਹ ਕੰਮ ਚੱਲਦਾ ਪਿਆ ਰੱਬ ਨੂੰ ਤਾਂ ਮੂੰਹ ਦਿਖਾਉਣਾ ਕਿਸੇ ਨੂੰ ਤਾਂ ਜਵਾਬ ਦੇਣਾ ਪਊ ਕਦੇ ਤਾਂ ਪਾਪਾਂ ਦਾ ਘੜਾ ਭਰਦਾ ਜੀ ਸਰਕਾਰ ਤਾਂ ਸਮਝ ਲਓ ਪ੍ਰਮਾਨ ਸਾਹਿਬ ਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਕਮੇਟੀ ਜੇ ਅਕਾਲੀ ਦਲ ਦੀ ਹੈ ਇਹ ਅਕਾਲੀ ਦਲ ਵਾਲਿਆਂ ਨੂੰ ਸਬਕ ਹਲੇ ਆਇਆ ਨਹੀਂ ਹੈ ਖਬਰ ਇਹਨਾਂ ਨੇ ਕਿਵੇਂ ਸਬਕ ਲੈਣਾ ਸਾਰੇ ਪੰਜਾਬ ਨੇ ਤਾਂ ਜ਼ੀਰੋ ਕਰਤਾ ਤੁਸੀਂ ਕਿਹੜੇ ਚੱਕਰ ਚ ਜ਼ੀਰੋ ਮਿਲੀ ਭੁਗਤ ਕਰਕੇ ਜ਼ੀਰੋ ਬਣਾ ਰਹੇ ਹੋ ਮੈਨੂੰ ਪਤਾ ਨਹੀਂ ਹੈ ਕੀ ਚੱਲਦਾ ਪਿਆ ਮੈਥੋਂ ਕੁਛ ਨੀ ਲੁਕਿਆ ਜੇ ਤੁਹਾਨੂੰ ਹੋਊਗਾ ਵੀ ਮੈਨੂੰ ਪਤਾ ਨਹੀਂ ਹੈ ਕਬਜ਼ਾ ਕੀਤਾ ਹੋਇਆ ਜਿੰਨੀ ਇੱਕ ਕਨਾਲ ਦੇ ਲਗਭਗ ਏਰੀਆ ਮੈਪ ਦੇ ਵਿਚ ਆ ਰਿਹਾ ਜਿਹੜੇ ਇਹਨਾਂ ਨੇ ਗਲਤ ਨਕਸ਼ਾ ਪਾਸ ਕੀਤਾ ਜਿਹੜਾ ਨਜਾਇਜ਼ ਕਬਜ਼ਾ ਇਹਨੂੰ ਡਿਮੋਲਿਸ਼ ਕਰਾ ਦੋ ਸ਼ਾਮ ਤੱਕ ਜਿੰਨੀ ਇੱਕ ਕਮੇਟੀ ਬਣਾ ਲੋ ਕਮੇਟੀ ਬਣਾ ਕੇ ਖਰੜ ਦੇ ਵਿਚ ਜਿੰਨੀਆਂ ਕਲੋਨੀਆਂ ਨੇ ਜੋ ਨਕਸ਼ਾ ਲੋਕਾਂ ਨੂੰ ਦਿੱਤਾ ਸੀ ਵੇਚਣ ਲੱਗੇ ਉਸ ਨਕਸ਼ੇ ਦੇ ਅਕੋਰਡਿੰਗ ਉਥੇ ਪਾਰਕ ਨੀ ਉਥੇ ਉਹਨਾਂ ਸੀਵਰੇਜ ਦੀ ਕਪੈਸਿਟੀ ਨੀ ਉਨੀ ਉਥੇ ਪਾਣੀ ਦੀ ਕਪੈਸਿਟੀ ਨੀ ਉਹਨਾਂ ਨੂੰ ਨੋਟਿਸ ਜਾਰੀ ਕਰੋ ਉਹਨਾਂ ਨਾਲ ਜੋ ਉਹਨਾਂ ਤੇ ਕਾਰਵਾਈ ਬਣਦੀ ਹੈ ਕਰੋ ਨੰਬਰ 2 ਤੇ ਜਿਹੜੀਆਂ ਆਪਣੀਆਂ ਇਨ੍ਹਾਂ ਨੇ ਨਵੀਂ ਕੰਸਟਰਕਸ਼ਨ ਕਰ ਰਹੇ ਨੇ ਇਲੀਗਲ ਹਾਈਵੇਜ਼ ਦੇ ਉੱਤੇ ਗਲਤ ਜਗ੍ਹਾ ਨਹੀਂ ਛੱਡਦੇ ਕਮਰਸ਼ੀਅਲ ਜਗ੍ਹਾ ਬਣਾ ਰਹੇ ਨੇ ਹੈਗੀ ਹਾਊਸਿੰਗ ਏਰੀਆ ਜਿੰਨੀ ਇਲੀਗਲ ਕੰਸਟਰਕਸ਼ਨ ਨਵੀਂ ਇਨ੍ਹਾਂ ਨੇ ਪਾਸ ਕੀਤੀ ਹੈ ਤੇ ਲੋਕ ਹਲੇ ਬਸੇ ਨਹੀਂ ਕਿਉਂਕਿ ਜਿੱਥੇ ਬਸ ਗਏ ਉੱਥੇ ਪੰਗਾ ਉੱਥੇ ਅਸੀਂ ਸਾਨੂੰ ਉਹ ਜਗ੍ਹਾ ਦੇ ਉੱਤੇ ਸੈੱਟ ਕਰਵਾਉਣੀ ਪੈਣੀ ਹੈ ਜਿੱਥੇ ਬਸੇ ਨਹੀਂ ਹੈ ਨਵੀਂ ਕੰਸਟਰਕਸ਼ਨ ਚੱਲ ਰਹੀ ਹੈ ਸਾਰੀ ਤੇ ਬਲਡੋਜ਼ਰ ਚਲਵਾਓ ਸਾਰੀ ਦੀ ਸਾਰੀ ਕੰਸਟਰਕਸ਼ਨ ਨੂੰ ਸਾਫ਼ ਕਰਵਾ ਦੋ ਟੋਟਲ ਸਟ੍ਰਿਕਟ ਹੋ ਇਨ੍ਹਾਂ ਤੇ ਸ਼ਹਿਰ ਦਾ ਪਹਿਲਾਂ ਹੀ ਜਲੂਸ ਕੱਢਤਾ ਸਾਰੇ ਦਾ ਆਲਰੇਡੀ 70 ਸਾਲਾਂ ਤੇ ਦੂਜੀਆਂ ਪਾਰਟੀਆਂ ਪਾਰਟੀ ਹੋਰ ਹੈ ਇੱਥੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੈ ਤੇ ਜੇ ਤੁਹਾਨੂੰ ਇਹ ਹੋਊਗਾ ਵੀ ਉੱਪਰ ਪਤਾ ਕੁਛ ਨਹੀਂ ਅਸੀਂ ਇੱਥੇ ਨਜ਼ਾਰੇ ਲੁੱਟਣੇ ਨੇ ਅਸੀਂ ਇੱਥੇ ਕਰਪਸ਼ਨ ਕਰਨ ਵਾਲਾ ਸਾਡਾ ਜਨਮ ਸਿੱਧ ਅਧਿਕਾਰ ਹੈ ਅਸੀਂ ਜੰਮੇ ਹੀ ਕਰਪਸ਼ਨ ਕਰਨ ਨੂੰ ਆ ਤਾਂ ਇਹ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਚ ਨਹੀਂ ਚੱਲਣਾ ਇਹ ਤਾਂ ਬਿਲਕੁਲ ਨਹੀਂ ਚੱਲਣਾ ਇਹ ਲੋਕ ਸਾਨੂੰ ਪਾਵਰ ਦੇਈ ਬੈਠੇ ਨੇ ਜੀ ਇਹ ਪਾਵਰ ਅਸੀਂ ਲੋਕਾਂ ਅਸੀਂ ਤੁਹਾਡੇ ਨਾਲ ਨਹੀਂ ਰਲਣਾ ਅਸੀਂ ਲੋਕਾਂ ਨਾਲ ਰਲੇ ਹੋਏ ਹਾਂ ਅਸੀਂ ਲੋਕਾਂ ਨਾਲ ਆ ਮੇਰੇ ਕੋਲੇ ਦਿਨ ਚ 25 ਤੋਂ 30 ਬੰਦੇ ਸਿਰਫ ਇਸ ਕੰਪਲੇਂਟ ਲਈ ਆਉਂਦੇ ਜੀ ਇੱਥੇ ਆ ਇਲੀਗਲ ਕੰਸਟਰਕਸ਼ਨ ਹੋ ਗਈ ਇੱਥੇ ਆ ਹੋ ਗਿਆ ਆਹ ਤੁਸੀਂ ਟੋਟਲੀ ਆ ਜਿਹੜਾ ਨਕਸ਼ਾ ਪਾਸ ਕੀਤਾ ਹੋਇਆ ਨਾ ਇਹ ਹੁਣ ਤੁਹਾਡੀ ਸਾਰੀ ਇਨਕੁਆਇਰੀ ਮਾਰਕ ਹੋਣੀ ਹੈ ਸਾਰਿਆਂ ਦੀ ਕਿਉਂਕਿ ਇੱਕ ਟਾਈਮ ਆਉਂਦਾ ਨਾ ਦੂਜੇ ਜਨਮ ਚ ਨਹੀਂ ਜਾਣਾ ਪੈਂਦਾ ਸਾਨੂੰ ਇਸੇ ਜਨਮ ਚ ਭੁਗਤਣਾ ਪੈਂਦਾ ਜੋ ਅਸੀਂ ਪੁੱਠੇ ਕੰਮ ਕਰਦੇ ਹਾਂ ਫਿਰ ਸਾਨੂੰ ਲੱਗਦਾ ਵੀ ਪਤਾ ਨਹੀਂ ਅਸੀਂ ਕੀ ਕਰ ਲੈਣਾ ਜਿੱਥੋਂ ਤੱਕ ਭੱਜ ਸਕਦੇ ਹੋ ਕੋਈ ਚੱਕਰ ਨਹੀਂ ਸਬੂਤਾਂ ਤੋਂ ਉੱਪਰ ਕੁਛ ਨਹੀਂ ਹੈ ਜੀ ਪਰੂਫਾਂ ਤੋਂ ਉੱਪਰ ਤੇ ਇਹ ਇੱਕ ਪਰੂਫ ਨਹੀਂ ਹੈ ਮੈਂ ਸੈਂਕੜੇ ਪਰੂਫ ਸੈਂਕੜੇ ਸੋਸਾਇਟੀਆਂ ਦੇ ਤੇ ਸੈਂਕੜੇ ਬਿਲਡਿੰਗਾਂ ਦੇ ਕੱਢ ਕੇ ਦੇਣੇ ਸੈਂਕੜੇ ਪਰੂਫ 5 ਸਾਲ ਦਾ ਪਿਛਲੇ ਦਾ ਐਸਡੀਐਮ ਸਾਹਿਬ ਸਾਰਾ ਡਾਟਾ ਕਢਵਾ ਲਓ 5 ਸਾਲਾਂ ਦੇ ਵਿੱਚ ਕਿੰਨੀਆਂ ਇੱਥੇ ਬਿਲਡਿੰਗ ਬਣੀਆਂ ਨੇ ਕਿੰਨਾ ਨੇ ਅਕੋਰਡਿੰਗਲੀ ਉੱਥੇ ਕੰਸਟਰਕਸ਼ਨ ਓਵਰ ਕੀਤੀ ਹੈ 2 ਇਮਾਰਤੀ ਬਿਲਡਿੰਗ ਕਹਿ ਕੇ 4 ਇਮਾਰਤੀ ਬਣਾਈ ਹੋਈ ਹੈ ਸਾਰੇ ਦਾ ਸਾਰਾ ਸ਼ਹਿਰ ਸਾਫ਼ ਕਰੋ ਇੱਕ ਵੀ ਗਲਤ ਨਕਸ਼ਾ ਕਮੇਟੀ ਚ ਪਾਸ ਕਰਤਾ ਕਿਸੇ ਨੇ ਵੀ ਸ਼ਾਮਲਾਟ ਦੀ ਜ਼ਮੀਨ ਤੇ ਬਿਨਾਂ ਸੀਵਰੇਜ ਤੋਂ ਬਿਨਾਂ ਪਾਰਕ ਤੋਂ ਬਿਨਾਂ ਕਿਸੇ ਗ੍ਰੀਨ ਏਰੀਏ ਚ ਗਲਤ ਨਕਸ਼ਾ ਪਾਸ ਕੀਤੇ ਇੱਥੇ ਗ੍ਰੀਨ ਏਰੀਏ ਚ ਵੀ ਨਕਸ਼ੇ ਪਾਸ ਹੋ ਰਹੇ ਨੇ ਤੇ ਕੋਈ ਗੰਦਾ ਬੈਕ ਤੇ ਕੰਸਟਰਕਸ਼ਨ ਹੋ ਰਹੀ ਹੈ ਇਲੀਗਲ
ਮੈਂ ਚਾਰ ਵਾਰੀ ਇੱਥੇ 10 ਵਾਰੀ ਚੁੱਕ ਲਾ ਪਿਆ ਰਿਟਾਇਰਡ ਸੀਨੀਅਰ ਬੰਦਾ ਹੋਇਆ ਮੇਰੀ ਕੋਈ ਪਰਵਾਹ ਨਹੀਂ ਹੋ ਰਹੀ ਇੱਥੇ ਕਦੋਂ ਆਏ ਸਰ ਮੈਂ ਇਹਨਾਂ ਨੂੰ ਮਿਲ ਕੇ ਐਸਜੀ ਸਾਹਿਬ ਨੂੰ ਮਿਲਿਆ ਈਓ ਸਾਹਿਬ ਨੂੰ ਲਿਖ ਕੇ ਦੇ ਗਏ ਮੇਰੇ ਪੇਪਰ ਮੇਰੇ ਹੱਥ ਚ ਹੈਗੇ ਸਾਰੇ ਕੋਈ ਪਰਵਾਹ ਨਹੀਂ ਕਰਦੇ ਉਹ ਜਾਂਦੇ ਕਿਹੜੇ ਵਾਰਡ ਤੋਂ ਤੁਸੀਂ ਮੈਂ ਸਨੀ ਇਨਕਲੇਵ ਸਨੀ ਇਨਕਲੇਵ ਵਿੱਚ ਸਨੀ ਇਨਕਲੇਵ ਹਾਂਜੀ ਤੇ ਬੰਦੇ ਜਾਂਦੇ ਆ ਕੰਮ ਲਗਾਇਆ ਹੋਏ ਆ ਮੁੜ ਕੇ ਫੇਰ ਸ਼ੁਰੂ ਹੋ ਜਾਂਦਾ ਘੰਟੇ ਬਾਅਦ ਸਮਝ ਨਹੀਂ ਆਉਂਦੀ ਮੈਨੂੰ ਉੱਥੇ ਸਮਝ ਤੁਹਾਡੇ ਕੋਲ ਕਿਸੇ ਗੱਲ ਦਾ ਜਵਾਬ ਹੋ ਹੀ ਨਹੀਂ ਸਕਦਾ ਈਓ ਸਾਹਿਬ ਨੂੰ ਮਿਲ ਕੇ ਗਿਆ ਪਬਲਿਕ ਕਰਕੇ ਤੁਹਾਡੇ ਈਓ ਸਾਹਿਬ ਨੂੰ ਕਿੰਨੇ ਵਟਸਐਪ ਮੈਸੇਜ ਦਿੱਤੇ ਹੈ ਕੋਈ ਪ੍ਰੋਵਾਈ ਨਹੀਂ ਬੰਦੇ ਜਾਂਦੇ ਆ ਤੁਸੀਂ ਫਿਕਰ ਨਾ ਕਰੋ ਬੰਦੇ ਜਾਂਦੇ ਆ ਤੇ ਉੱਥੇ 10 ਕਿ ਮਿੰਟ ਲਾਏ ਉਹ ਫਿਰ ਪਤਾ ਨਹੀਂ ਫਿਰ ਕੀ ਸੈਟਿੰਗ ਹੋਈ ਨਹੀਂ ਫਿਕਰ ਨਾ ਕਰੋ ਮੈਨੂੰ ਕਿਹਾ ਤੁਹਾਡਾ ਬੰਦਾ ਰਿਟਾਇਰ ਹੋਇਆ ਕੋਈ ਨਾਲ ਸਰ ਆਪਣਾ ਨਾਮ ਕੀ ਹੈ ਜੀ ਮੇਰਾ ਅਮਨ ਗਰੋਵਰ ਹੈ ਜੀ ਮੈਂ ਬਿਜਲੀ ਬੋਰਡ ਤੋਂ ਰਿਟਾਇਰ ਹੋਇਆ ਇਹ ਕੰਮ ਚੱਲ ਰਿਹਾ ਹੈ ਮੇਰੇ ਕੋਲ ਹੈ ਨਹੀਂ ਕੋਈ ਉਹਦੋਂ ਤੋਂ ਇਹ ਕੰਮ ਸ਼ੋਰੂਮ ਬਣੇ ਹੋਏ ਨੇ ਹਾਊਸਿੰਗ ਏਰੀਏ ਦੇ ਵਿਚ ਉਹ ਵੀ ਸ਼ਾਮਲਾਟ ਦੀ ਜ਼ਮੀਨ ਤੇ ਸਰਕਾਰ ਬਦਲੀ ਆ ਲੋਕਾਂ ਨੇ ਇਸੇ ਉਮੀਦ ਨਾਲ ਬਦਲੀ ਵੀ ਬਦਲਾ ਆਊਗਾ ਉਹ ਕਹਿੰਦੇ ਜੀ ਅਸੀਂ ਸਮਾਨ ਚ ਪਵਾ ਰਹੇ ਹਾਂ ਸਵੇਰੇ ਸਮਾਨ ਚ ਕਰ ਰਹੇ ਹਾਂ ਜਾਂਦਾ ਉੱਥੇ ਕੋਈ ਹੈ ਨਹੀਂ ਪਤਾ ਨਹੀਂ ਅੰਦਰ ਕੀ ਖਾਤੇ ਚੱਲਦਾ ਪਿਆ ਉੱਥੇ ਨਹੀਂ ਸਾਰਾ ਖਾਤੇ ਅੰਦਰ ਕਰਦੇ ਸੀ ਆਪਣਾ ਸ਼ਹਿਰ ਜਿਹੜਾ ਖਰੜੇ ਸਾਡਾ ਬੰਦਾ ਰਹਿ ਹੀ ਨਹੀਂ ਸਕਦਾ ਸਾਰੀਆਂ ਚੋਆਂ ਇਹਨਾਂ ਨੇ ਛੋਟੀਆਂ ਕਰਤੀਆਂ ਸਾਰੀਆਂ ਚੋਆਂ ਇਹਨਾਂ ਨੇ ਬੰਦ ਕਰਤੀਆਂ ਮੈਡਮ ਬੇਨਤੀ ਹੈ ਜੀ ਤੇ ਜਿਹੜਾ ਸਨੀ ਦੇ ਕਿਲੇ ਤੋਂ ਚੋਆ ਸ਼ੁਰੂ ਹੁੰਦਾ ਜੀ ਉਹਦੀ ਚੜਾਈ ਹੈਗੀ 40 ਫੁੱਟ ਤੱਕ ਜੀ ਸਰਕਾਰੀ ਲੱਠਾ ਇੱਥੇ ਮੰਗਾ ਲਓ ਦੇਖ ਲਓ ਜੀ ਤੇ ਉਹ ਮੌਕੇ ਤੇ 12-12 ਫੁੱਟ ਨਕਸ਼ੇ ਉਹਦੇ ਜਿੰਨੇ ਵੀ ਨਕਸ਼ੇ ਪਾਸ ਹੋਣ ਦੀ ਰੀਚੈਕਿੰਗ ਕਰਕੇ ਉਹਨੂੰ ਰੋਕਿਆ ਜਾਵੇ ਮੈਂ ਦੱਸਿਆ 90% ਏਰੀਆ ਉੱਥੇ ਬਣ ਗਿਆ ਜੀ ਬੰਦ ਕਰ ਨਵੀਂ ਹੋ ਰਹੀ ਹੈ ਜੀ ਅੱਜ ਪੁਰਾਣੀ ਵੀ ਹੈ ਜੀ ਵਿੱਚ ਨਵੀਂ ਆ 12 ਫੁੱਟ ਦਾ ਚੋ ਦਿਖਾ ਕੇ ਜੀ ਨਕਸ਼ਾ ਪਾਸ ਹੋ ਗਿਆ ਇਹ ਉਰੇ ਮੈਂ ਕਮੇਟੀ ਦੀ ਪਟਵਾਰੀ ਸਾਹਿਬ ਤੋਂ ਪਤਾ ਕਰੇ ਜੀ 22 ਫੁੱਟ ਦਾ ਉੱਥੇ ਹੋਵੇ ਜੀ ਆਪਣਾ ਦੱਸਿਆ ਗਿਆ ਜੀ ਮੌਕੇ ਤੇ ਜੇ ਅਸੀਂ ਰੋਕਦੇ ਆ ਜੀ ਤਾਂ ਜਾ ਕੇ ਕਹਿੰਦੇ ਵੀ ਐਮਸੀਯੂ ਸੈੱਟ ਕਰ ਲੋ ਜੀ ਵੀ ਸਾਨੂੰ ਕੋਈ ਅੱਛਾ ਇਹ ਨਕਸ਼ਾ ਜਦੋਂ ਮੈਂ ਰੀਚੈਕ ਕਰਵਾਇਆ ਪਹਿਲਾਂ ਨਕਸ਼ਾ ਦਿਖਾਇਆ ਵੀ ਉੱਥੇ ਜਗ੍ਹਾ ਵਿੱਚ ਆਉਂਦੀ ਨਹੀਂ ਹੈ ਦੁਬਾਰਾ ਨਕਸ਼ਾ ਪਾਸ ਕਰਵਾਉਂਦੇ ਆ ਤਾਂ ਇੱਕ ਨਾਲ ਦੇ ਲਗਭਗ ਥੋੜੀ ਘੱਟ ਉਹ ਤੋਂ ਇਹਨਾਂ ਦੀ ਜਗ੍ਹਾ ਨਿਕਲਦੀ ਇਹ ਸਾਰਿਆਂ ਦੀ ਰਿਪੋਰਟ ਐਸਡੀਐਮ ਸਾਹਿਬ ਆਹ ਪ੍ਰੂਫ ਹੈ ਰਿਪੋਰਟ ਬਣਾਓ ਇਹਨਾਂ ਨੂੰ ਇਹਨਾਂ ਦੀ ਬਣਦੀ ਕਾਰਵਾਈ 100% ਹੋਣੀ ਚਾਹੀਦੀ ਹੈ ਸਬੰਧਤ ਮੰਤਰਾਲੇ ਨੂੰ ਭੇਜਣੀ ਵਿਜੀਲੈਂਸ ਨਾਲ ਵੀ ਮੈਂ ਗੱਲ ਕਰਦੀ ਹਾਂ ਸਾਰਿਆਂ ਦੀ ਇਨਕੁਆਇਰੀ ਖੋਲੋ ਕਿਉਂਕਿ ਇਹ ਗਲਤੀ ਨਹੀਂ ਹੈ ਜਿਹੜੀਆਂ ਬਿਲਡਿੰਗਾਂ ਤੁਸੀਂ ਗਲਤ ਬਣਵਾਤੀਆਂ ਉਹ ਬਿਲਡਿੰਗਾਂ ਦਾ ਅਸੀਂ ਜਿੱਥੇ ਲੋਕ ਰਹਿ ਰਹੇ ਆ ਉਹਨਾਂ ਨੂੰ ਠੀਕ ਨਹੀਂ ਕਰ ਸਕਦੇ ਸੀ ਉਹਨਾਂ ਦਾ ਕਰਾਂਗੇ ਕੀ ਲੋਕ ਤੰਗ ਆ ਨਵੀਆਂ ਬਣਦੀਆਂ ਉਹਨਾਂ ਨੂੰ ਢਾ ਦਾਂਗੇ ਕਿਸੇ ਨੇ ਸੜਕ ਖਰਾਬ ਬਣਾ ਤੀ ਉਹ ਵੀ ਦੁਬਾਰੇ ਬਣਾ ਦਾਂਗੇ ਜਦੋਂ ਤੁਸੀਂ ਸ਼ਹਿਰ ਗਲਤ ਵਸਾ ਦਿੱਤਾ ਉਹਦਾ ਕਰਾਂਗੇ ਕੀ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਸਾਨੂੰ ਪਤਾ ਨਾ ਉਹ ਕਿਸ ਤਰੀਕੇ ਪਰੇਸ਼ਾਨ ਨੇ ਮੈਡਮ 16 ਨੰਬਰ ਵਾਰਡ ਵਿਚ ਇੰਨੀਆਂ ਸਾਰੀਆਂ ਦੁਕਾਨਾਂ ਬਣ ਰਹੀਆਂ ਜਦੋਂ ਐਮ ਸੀ ਸਾਹਿਬ ਸੀਗੇ ਹੁਣ ਡੈਥ ਹੋ ਗਈ ਉਹਨਾਂ ਦੀ ਉਹਨਾਂ ਨੇ ਰੁਕਵਾਈਆਂ ਸੀ ਜਿੱਦਣ ਉਹਦੀ ਡੈਥ ਹੋਈ ਆ ਉਹਨੇ ਦਿਨਾਂ ਦੇ ਵਿਚ ਸਿਲੰਡਰ ਲੁੰਡਰ ਪੈ ਗਏ ਇੱਕ ਪਾਸੇ ਕਲਸਟਰ ਦੂਜੇ ਪਾਸੇ ਪੇਂਟ ਚੱਲ ਰਿਹਾ ਤੁਸੀਂ ਹਾਈਵੇ ਤੇ ਜਾ ਕੇ ਦੇਖ ਸਕਦੇ ਹੋ ਮਾਈਨ ਟ੍ਰੀ ਨੂੰ ਕੋਈ ਨਹੀਂ ਸਾਰਾ ਸਾਫ਼ ਕਰ ਦਿੰਦੇ ਕਲਸਟਰ ਅੱਜ ਤੋਂ ਬਾਅਦ ਇੱਕ ਬਿਲਡਿੰਗ ਇੱਥੇ ਇਲੀਗਲ ਪਾਸ ਕਰੋ ਉਹਨਾਂ ਨੇ ਮਾਰਕੀਟ ਦੇ ਵਿਚ ਲਾਤਾ ਤੁਹਾਡੇ ਧਿਆਨ ਚ ਹੈਗਾ ਜੀ ਹਾਂਜੀ ਮਾਰਕੀਟ ਦੇ ਵਿਚ ਲਾਤਾ ਐਸ ਟੀ ਪੀ ਪਲਾਂਟ ਮਾਰਕੀਟ ਦੇ ਵਿਚ ਐਰੋਡਲ ਮਾਰਕੀਟ ਪੈਂਦੀ ਹੈ ਜੀ ਸਾਰੇ ਦਿਨ ਕਰੇ ਮੰਤਰੀ ਸਾਹਿਬ ਪਿਛਲੇ ਐਸ ਡੀ ਐਮ ਸਾਹਿਬ ਨੇ ਨਾ ਇੱਕ ਵਾਰਡ ਨੰਬਰ 1 ਦੇ ਵਿਚ ਅੱਧੀ ਕਿਲੋ ਤੋਂ ਜ਼ਿਆਦਾ ਕਰਜ਼ਾ ਲਿਆ ਸੀ ਜੀ ਉਹ ਵੀ ਏਦਾਂ ਹੀ ਹੈ ਉਹ ਕਿਰਾਇਆ ਲੈ ਰਹੇ ਜੀ ਮੈਂ 5-6 ਮਹੀਨੇ ਪੂਰਾ ਟਾਈਮ ਦਿੱਤਾ ਸਾਰੇ ਸਿਸਟਮ ਨੂੰ ਵੀ ਸਰਕਾਰ ਬਦਲ ਗਈ ਹੈ ਤੁਸੀਂ ਆਪਣੇ ਆਪ ਸਰਕਾਰ ਦੇ ਅਕੋਰਡਿੰਗ ਬਦਲੋ ਪਿਛਲੀਆਂ ਸਰਕਾਰਾਂ ਅਕਾਲੀ ਦਲ ਹੋ ਗਿਆ ਕਾਂਗਰਸ ਹੋ ਗਈ ਤੁਹਾਡੇ ਤੇ ਦਬਾਅ ਪਾਉਂਦੀ ਸੀ ਸਾਡਾ ਤਾਂ ਕੋਈ ਤੁਹਾਡੇ ਨਾਲ ਲੈਣ ਦੇਣ ਨਹੀਂ ਸਾਡਾ ਤਾਂ ਕੋਈ ਦਬਾਅ ਨਹੀਂ ਅਸੀਂ ਤਾਂ ਤੰਗ ਕਰਦੇ ਨੇ ਅਸੀਂ ਤਾਂ ਕਹਿੰਦੇ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰੋ ਤੁਹਾਨੂੰ ਇੱਕ ਬੰਦੇ ਨੂੰ ਕਦੇ ਸਵਾਲ ਪਾਇਆ ਸੀ ਇੱਕ ਬੰਦਾ ਬਾਹ ਕੱਢ ਕੇ ਕਹਿ ਦੋ ਤੁਹਾਡੇ ਚੋਂ ਜਦੋਂ ਤੁਹਾਨੂੰ ਹੁਣ ਵਧੀਆ ਸਿਸਟਮ ਮਿਲ ਗਿਆ ਚੰਗੀ ਸਰਕਾਰ ਮਿਲ ਗਈ ਤੁਸੀਂ ਆਦਤ ਬਦਲਣੀ ਕਿ ਨਹੀਂ ਬਦਲਣੀ ਪਿਛਲੀਆਂ ਸਰਕਾਰਾਂ ਲਈ ਆਪਾਂ ਤਾਂ ਆਪਣਾ ਅਧਿਕਾਰ ਸਮਝੀ ਬੈਠੇ ਆ ਵੀ ਜੇ ਬਣ ਗਏ ਆ ਤਾਂ ਹੁਣ ਖਾਣਾ ਹੀ ਖਾਣਾ ਇਹ ਬੰਦ ਕਰਨਾ ਪੈਣਾ ਜੀ ਇਹ ਸਾਰੀ ਇਨਕੁਆਇਰੀ ਮੈਡਮ ਇਹ ਤਾਂ ਜੀ ਪਲੱਸ 2 ਬਣਾ ਕੇ ਨਾ ਜੀ ਨੀਚੇ ਮੈਂ ਤੁਹਾਡੇ ਧਿਆਨ ਪਹਿਲਾਂ ਬਿਜਲੀ ਮੀਟਿੰਗ ਚ ਤੁਸੀਂ ਆਏ ਹੋ ਜਦੋਂ ਸੁਣਿਆ ਜੀ ਪਲੱਸ 2 ਬਣਾ ਕੇ ਪਾਸ ਨਕਸ਼ਾ ਜੀ ਪਲੱਸ 2 ਦਾ ਕਰਾਇਆ ਦੁਕਾਨਾਂ ਉੱਥੇ ਬਣਾ ਦੀਆਂ ਜਦ ਆਪਾਂ ਨੇ ਦੁਕਾਨ ਉੱਥੇ ਬਣ ਗਈ ਉਸ ਤੋਂ ਬਾਅਦ ਚਲੋ ਜਦੋਂ ਆਪਾਂ ਐਕਸ਼ਨ ਲਿੱਤਾ ਤਾਂ ਇਨ੍ਹਾਂ ਨੇ ਦੁਕਾਨ ਦਾ ਸ਼ਟਰ ਉਤਾਰ ਕੇ ਖਾਲੀ ਉਹਨੂੰ ਬਣਾ ਦਿਆ ਪਰ ਇਹ ਜਿਹੜੇ ਇਲੀਗਲ ਨਕਸ਼ਾ ਪਾਸ ਕਰਿਆ ਵਾ ਐਨ ਰੋਡ ਦੇ ਉੱਪਰ ਕਿੱਥੇ ਦਾ ਜੀ ਇਹ ਅੱਜ ਸਰੋਵਰ ਦੇ ਕੋਲ ਦਾ ਐਨ ਰੋਡ ਦੇ ਉੱਪਰ ਤੁਸੀਂ ਫਲੈਟ ਪਾਸ ਕਰਦੇ ਨੇ ਮੈਂ ਤਾਂ ਹੈਰਾਨ ਹਾਂ
ਵੀ ਐਨ ਰੋਡ ਦੇ ਉੱਪਰ ਤੁਸੀਂ ਫਲੈਟ ਕਿੱਦਾਂ ਪਾਸ ਕਰ ਸਕਦੇ ਹੋ ਜਦਕਿ ਉੱਥੇ ਪਾਰਕਿੰਗ ਦੀ ਕੋਈ ਜਗ੍ਹਾ ਹੀ ਨਹੀਂ ਹੈਗੀ ਇਹ ਟੋਟਲ ਇਨਕੁਆਇਰੀ ਖੋਲੋ ਟੋਟਲ ਇਨਕੁਆਇਰੀ ਖੋਲ ਕੇ ਹਾਂਜੀ ਦੱਸੋ ਮੈਮ ਪਹਿਲਾਂ ਤਾਂ ਮੈਂ ਤੁਹਾਡਾ ਵੈਲਕਮ ਕਰਦੀ ਹਾਂ प्रधान मेनू छे सत महीने हो गए मैं किसी काम च इंटरफेयर नहीं किया मैं कदे एमसी होंगे इथे एमसी भरा मेरे खड़े ने मैं कदे किसी काम लई नहीं पुछे मेरे को काम लई आज भी किस पार्टी नाल संबंध रखदा क्योंकि गलती इन्हां दी नहीं गलती तो उपरलियां दी हुंदी है अपने दोनां दे दो सरकारां दे दो बॉन्ड है ना देखो बीच वाले देखो बॉन्ड दी गल नहीं है जेड़ियां चीजां गलत होईयां होंगे माफी लायक नहीं जेड़ी तुसी गैर कानूनी कंस्ट्रक्शन करी बैठे हो यह गलत है कब्जे अधीन लेदी हुई है तुहाडी मिणती हुई है कनाल तो लगभग तुहाडी जगह निकलदी है यह बर्दाश्त लायक नहीं है सानू कोई गल नहीं है जेड़ा बंदा सही काम करदा मैं दूजी पार्टी वाला भी एप्रीशिएट करूंगी पर यह गलत है सिर्फ ताड़ी फाइल नहीं है जी मैं है जी 100 फाइलां होर कढ़ दूं जिथे इन्होंने बिल्डर का गलत काम पास किए हुए ने जिथे इन्होंने लोगों की जिंदगी खराब होंगी उन्होंने बच्चों की जिंदगी खराब होंगी गलियां नालियां सड़क हर थां उत्ते खरड़ ओवरफ्लो होया पिया उन्होंने इस गल का जानकारी होनी भी जिन्निया पंताले जिन्निया चोआं निकलदियां सी कंस्ट्रक्शन करी चलो फायदे लई चलो गलत नक्शे पास करी चलो ये मैडम बंद है आई एम वेरी सॉरी जिथे लोकां दा नुकसान है तुहाडी मीटिंग तुहाडी सारा सस्पेंड करूंगी मैं जेड़े तुसी ओहदे विच ओह 58 करोड़ दे इन्होंने पास कीते ओहदे विच जिन्हां नूं तुसी पास करवाया जिन्हां बिल्डरां ने सोसाइटी दा 15-15-20 करोड़ देना जो उन्हां नूं लाहे देने ओह बिल्कुल नहीं देण देने असी आ जिन्ने कला एमसी मेनू लिख के दऊगा मेरे वार्ड च की चाहिदा ओहदे अकॉर्डिंग इन्हां दा बजट बढ़ूगा एमसी चाहे ओह जेड़ा भी एमसी है किसी भी पार्टी भी कैंसल कीता है किसी भी पार्टी नाल संबंध रखदा कोई भी एमसी है तुसी आपदे तुसी अपने वार्ड दे लिख के दोगे कि साडे वार्ड दी लोड की है साडे वार्ड दी जरूरत की है उस अकॉर्डिंग बजट बनूगा कि सारे वार्ड इको जे ने सारे वार्डा नू बरोबर उन्हां दीआं लोड़ां दे आधार ते पैसा मिलूगा मैम उस मीटिंग नहीं कैंसल उन्हां नू कैंसल चिट्ठी कर दो सारा कुछ कैंसल हो जाएगा गलत कहंदे मैडम रिक्वेस्ट तुसी लोकां दा नुकसान कीता इह गलत है लोकां दा रिक्वेस्ट करदे आ मैं उस मीटिंग नू कैंसल ठीक है जी कैंसल चंगे तरीके नाल मीटिंग कर चंगे तरीके नाल कर लियो तो बाद कोई गल नहीं बहुत धन्यवाद जी एसडीएम साहब ने कमेटी बना के इंक्वायरी खोल दे जी